ਸਾਡੇ ਕੋਲ ਸਿੱਖ ਆਇਆ ਸੀ ਉਹਨੂੰ ਅਸੀਂ ਵੈਂਟੀਲੇਟਰ 'ਤੇ ਪਾਇਆ ਹੋਇਆ ਸੀ। ਪੇਸ਼ੈਂਟ ਕੱਲ੍ਹ ਸਵੇਰੇ ਜਦੋਂ ਪੇਸ਼ੈਂਟ ਨੇ ਆਪਣੇ ਪੇਸ਼ੈਂਟ ਦੇ ਅਟੈਂਡੈਂਟ ਹੁੰਦਾ ਉਹਦੇ ਫਾਦਰ ਰਾਮ ਜੀ ਹੈਗੇ ਉਹਨਾਂ ਦੇ ਫਾਦਰ, ਉਹਨਾਂ ਨੇ ਆਪ ਮਤਲਬ ਕਿ ਸਾਈਨ ਕਰਕੇ ਸਾਡੇ ਕੋਲ ਲਾਮਾ ਲਿੱਤਾ ਕਿ ਅਸੀਂ ਪੇਸ਼ੈਂਟ ਨੂੰ ਮਤਲਬ ਕਿ ਅਸੀਂ ਲੈ ਕੇ ਜਾਣਾ ਸੀ ਪੇਸ਼ੈਂਟ ਦਾ ਟ੍ਰੀਟਮੈਂਟ ਲਈ ਜਾਣਾ ਸੀ। ਉਹਨਾਂ ਨੂੰ ਸਾਰਾ ਦੱਸਿਆ ਗਿਆ ਕਿ ਜੇ ਅਸੀਂ ਵੈਂਟੀਲੇਟਰ ਉਤਾਰਾਂਗੇ ਤਾਂ ਪੇਸ਼ੈਂਟ ਦੀ ਕੰਡੀਸ਼ਨ ਸਿੱਕ ਹੋਏਗੀ। ਅਤੇ ਬਾਹਰ ਜਾ ਕੇ ਜਦੋਂ ਪੇਸ਼ੈਂਟ ਨੂੰ ਮਤਲਬ ਕਿ ਇਹਨਾਂ ਨੇ ਕਿਹਾ ਕਿ ਪੇਸ਼ੈਂਟ ਦੇ ਸਾਹ ਲੈ ਹੀ ਰਿਹਾ ਸੀਗਾ, ਫਿਰ ਵੀ ਅਸੀਂ ਮਤਲਬ ਕਿ ਉਹ ਕਹਿੰਦੇ ਦੋ ਚਾਰ ਬੰਦੇ ਨੇ ਹੋਰ ਇਕੱਠੇ ਉਹਨਾਂ ਨੇ ਕਿਹਾ ਕਿ ਪੇਸ਼ੈਂਟ ਦਾ ਸਾਹ ਲੈ ਰਿਹਾ, ਫਿਰ ਅਸੀਂ ਸਾਡਾ ਹੀ ਬੰਦਾ ਸੀ ਉਹ ਆਪ ਉਹਨੂੰ ਆਕਸੀਜਨ ਲਗਾ ਕੇ ਫਿਰ ਉਹਨੂੰ ਡੀ ਐਮ ਸੀ ਛੱਡ ਗਿਆ। ਪੇਸ਼ੈਂਟ ਡੀ ਐਮ ਸੀ ਜਾਂਦਾ ਉਦੋਂ ਤੱਕ ਤਦ ਤੱਕ ਲਾਈਵ ਸੀਗਾ, ਅਸੀਂ ਤਾਂ ਡੈਡ ਹੋ ਗਏ ਡਿਕਲੇਅਰ ਨਹੀਂ ਕੀਤਾ, ਅਸੀਂ ਡੈਡ ਡਿਕਲੇਅਰ ਕੀਤਾ ਹੁੰਦਾ ਉਹਨੂੰ ਸਰਟੀਫਿਕੇਟ ਬਣਾ ਕੇ ਦਿੰਦੇ। ਸਾਡੇ ਵੱਲੋਂ 1% ਵੀ ਨਹੀਂ ਹੈ ਕਿ ਅਸੀਂ ਪੇਸ਼ੈਂਟ ਨੂੰ ਡੈਡ ਡਿਕਲੇਅਰ ਕਰਕੇ ਤੋਂ ਭੇਜਿਆ, ਪੇਸ਼ੈਂਟ ਆਪਣੀ ਅਟੈਂਡੈਂਟ ਉਹਦੇ ਮਰਜ਼ੀ ਨਾਲ ਲੈ ਕੇ ਗਏ ਹੈ, ਉਹਨਾਂ ਦੇ ਫਾਦਰ ਦੇ ਸਾਈਨ ਹੈ। ਦੇਖੋ ਬੰਦੀ ਤਾਂ ਹੈਗੀ ਹੈ ਪਰ ਉਹਨਾਂ ਜਿਹੜੀ ਹੈਗੀ ਹੈ ਮੇਰਾ ਨਾਮ ਖੁਦ ਨੂੰ ਦੇਖਦਾ ਕਿ ਜਿਹੜੀ ਥੋੜ੍ਹੀ ਜਿਹੀ ਚੀਜ਼ ਹੈਗੀ ਪਹਿਲਾਂ ਦੂਸਰੇ ਪਾਰਟੀ ਨਾਲ ਵੀ ਗੱਲ ਕਰੋ ਵੀ ਹਾਂ ਵੀ ਤੁਹਾਡੇ ਤੋਂ ਦੂਜੇ ਦਾ ਵੀ ਪੱਖ ਸੁਣੋ ਨਾ, ਇਹ ਥੋੜ੍ਹਾ ਕਿ ਬੰਦੇ ਕਿਸੇ ਨੇ ਕਹਿ ਤਾਂ ਜਾ ਕੇ ਲਿਖ ਕੇ ਤਾਂ ਲਾਓ ਜੀ, ਮੀਡੀਆ ਦੀ ਇੰਡੀਪੈਂਡੈਂਸ ਹੈਗੀ ਪਰ ਇਹ ਨਹੀਂ ਕਿ ਦੂਜੇ ਬੰਦੇ ਨੂੰ ਸੁਣੇ ਨਾ ਜਾ। ਪੋਸਟਮਾਰਟਮ ਦੇ ਦੌਰਾਨ ਇੱਕ ਪੁਲਿਸ ਮੁਲਾਜ਼ਮ ਦੀ ਨਬਜ ਚੱਲਣ ਦਾ ਮਾਮਲਾ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਜੀ ਹਾਂ, ਇਹ ਮਾਮਲਾ ਲੁਧਿਆਣਾ ਦੇ ਪਿੰਡ ਲੇਹ ਤੋਂ ਸਾਹਮਣੇ ਆਇਆ, ਜਿੱਥੇ ਦੱਸਿਆ ਜਾ ਰਿਹਾ ਕਿ ਇੱਕ ਪਰਿਵਾਰ ਦੇ ਵੱਲੋਂ ਪੁੱਤ ਦੇ ਅੰਤਿਮ ਸੰਸਕਾਰ ਲਈ ਤਿਆਰੀਆਂ ਵੀ ਸ਼ੁਰੂ ਕਰ ਦਿੱਤੀਆਂ ਗਈਆਂ, ਪਰ ਅਚਾਨਕ ਜਦੋਂ ਪੋਸਟਮਾਰਟਮ ਦੌਰਾਨ ਉਸਦੀ ਨਬਜ ਚੱਲ ਪਈ, ਜਿਸ ਤੋਂ ਬਾਅਦ ਪਰਿਵਾਰ ਨੇ ਡਾਕਟਰਾਂ ਦੇ ਉੱਤੇ ਲਾਪਰਵਾਹੀ ਦੇ ਇਲਜ਼ਾਮ ਲਗਾਏ। ਉਧਰ ਇਸ ਮਾਮਲੇ 'ਚ ਹਸਪਤਾਲ ਦੇ ਡਾਕਟਰ ਨੇ ਆਪਣੇ 'ਤੇ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਉਹਨਾਂ ਕਿਹਾ ਕਿ ਮਨਪ੍ਰੀਤ ਦੀ ਮੌਤ ਬਾਰੇ ਪਰਿਵਾਰ ਨੂੰ ਉਹਨਾਂ ਦੇ ਵੱਲੋਂ ਕੁਝ ਵੀ ਨਹੀਂ ਕਿਹਾ ਗਿਆ ਸੀ। ਉਹ ਬਿਲਕੁਲ ਹੀ ਸੈਪਟਿਕ ਸ਼ੌਕ ਦੇ ਵਿੱਚ ਪੇਸ਼ੈਂਟ ਆਇਆ ਸੀ, ਸੈਪਟਿਕ ਸੀਮਿਆ ਕਰਕੇ ਉਹਦੇ ਬਾਂਹ 'ਤੇ ਵੀ ਸਾਰੀ ਪਾਸਕਰ ਸਪੈਲਿੰਗ ਹੋਈ ਸੀ, ਜਿਹੜੀ ਕਿ ਉਹਦੀ ਉਹਨੂੰ ਕਾਲਾ ਪੀਲੀਆ ਵੀ ਸੀਗਾ, ਉਹਦੀ ਡਰੱਗਸ ਦੀ ਵੀ ਹਿਸਟਰੀ ਸੀਗੀ। ਅਤੇ ਪੇਸ਼ੈਂਟ ਸਾਡੇ ਕੋਲ ਜੋ ਸਿੱਖ ਆਇਆ ਸੀ ਉਹਨੂੰ ਅਸੀਂ ਵੈਂਟੀਲੇਟਰ 'ਤੇ ਪਾਇਆ ਹੋਇਆ ਸੀ। ਪੇਸ਼ੈਂਟ ਕੱਲ੍ਹ ਸਵੇਰੇ ਜਦੋਂ ਪੇਸ਼ੈਂਟ ਨੇ ਆਪਣੇ ਪੇਸ਼ੈਂਟ ਦੇ ਅਟੈਂਡੈਂਟ ਹੁੰਦਾ ਉਹਦੇ ਫਾਦਰ ਰਾਮ ਜੀ ਹੈਗੇ ਉਹਨਾਂ ਦੇ ਫਾਦਰ, ਉਹਨਾਂ ਨੇ ਆਪ ਮਤਲਬ ਕਿ ਸਾਈਨ ਕਰਕੇ ਸਾਡੇ ਕੋਲ ਲਾਮਾ ਲਿੱਤਾ ਕਿ ਅਸੀਂ ਪੇਸ਼ੈਂਟ ਨੂੰ ਮਤਲਬ ਕਿ ਅਸੀਂ ਲੈ ਕੇ ਜਾਣਾ ਸੀ ਪੇਸ਼ੈਂਟ ਦਾ ਟ੍ਰੀਟਮੈਂਟ ਲਈ ਜਾਣਾ ਸੀ। ਉਹਨਾਂ ਨੂੰ ਸਾਰਾ ਦੱਸਿਆ ਗਿਆ ਕਿ ਜੇ ਅਸੀਂ ਵੈਂਟੀਲੇਟਰ ਉਤਾਰਾਂਗੇ ਤਾਂ ਪੇਸ਼ੈਂਟ ਦੀ ਕੰਡੀਸ਼ਨ ਸਿੱਕ ਹੋਏਗੀ। ਪਰ ਪੇਸ਼ੈਂਟ ਜਦੋਂ ਇੱਥੋਂ ਰਿਸ਼ਾਇਤ ਵਾਸਤੇ ਭੇਜਿਆ ਵੀ ਹੈ, ਉਦੋਂ ਵੀ ਪੇਸ਼ੈਂਟ ਦੇ ਸਾਹ ਮਤਲਬ ਕਿ ਉਹਦੇ ਮਤਲਬ ਕਿ ਬ੍ਰੀਥ ਕਰ ਰਿਹਾ ਸੀਗਾ। ਉਹ ਤਾਂ ਕਹਿੰਦੇ ਸੀ ਸਾਡੀ ਟਿਊਬ ਵਗੈਰਾ ਵੀ ਕੱਢਦਾ ਸੀਗਾ ਵੀ ਅਸੀਂ ਇੱਦਾਂ ਮਤਲਬ ਕਿ ਜਿਹੜਾ ਪੇਸ਼ੈਂਟ ਲਾਮਾ ਜਾਂਦਾ ਸੀ ਟਿਊਬ ਵਗੈਰਾ ਨਹੀਂ ਕੱਢਦੇ, ਅਤੇ ਤੁਸੀਂ ਆਪਣੇ ਜੋ ਕਰਨਾ ਹੈ ਤੁਹਾਡੀ ਡਿਊਟੀ ਹੈਗੀ, ਜਦੋਂ ਸਾਡੇ ਕੋਲ ਜਦ ਤੱਕ ਪੇਸ਼ੈਂਟ ਰਹੇਗਾ ਅਸੀਂ ਪੇਸ਼ੈਂਟ ਦੀ ਪੂਰੀ ਟ੍ਰੀਟਮੈਂਟ ਕਰਨੀ ਹੈ। ਜਦੋਂ ਸਾਡੇ ਕੋਲ ਪੇਸ਼ੈਂਟ ਸੀਗਾ ਪੂਰਾ ਅਲਾਈਵ ਸੀਗਾ, ਅਲਾਈਵ ਵੀ ਅਸੀਂ ਪੇਸ਼ੈਂਟ ਨੂੰ ਮਤਲਬ ਕਿ ਇਹਨਾਂ ਨੇ ਮੇਰੇ ਕੋਲ ਸਾਈਨ ਹੈਗੇ ਹੈ, ਮੈਂ ਤੁਹਾਨੂੰ ਸਾਰਾ ਉਹਦੀ ਮੈਂ ਕਾਪੀ ਵੀ ਦੇ ਦੂੰਗਾ ਕਿ ਉਹਦੇ ਪੰਜਾਬੀ ਦੇ ਵਿੱਚ ਵੀ ਉਹਨੇ ਸਾਈਨ ਹੈ ਕਿ ਅਸੀਂ ਆਪਣੇ ਪੇਸ਼ੈਂਟ ਨੂੰ ਆਪਣੀ ਮਰਜ਼ੀ ਨਾਲ ਲੈ ਕੇ ਜਾ ਰਹੇ ਹਾਂ। ਅਤੇ ਬਾਹਰ ਜਾ ਕੇ ਜਦੋਂ ਪੇਸ਼ੈਂਟ ਨੂੰ ਮਤਲਬ ਕਿ ਇਹਨਾਂ ਨੇ ਕਿਹਾ ਕਿ ਪੇਸ਼ੈਂਟ ਦਾ ਸਾਹ ਲੈ ਹੀ ਰਿਹਾ ਸੀਗਾ, ਫਿਰ ਵੀ ਅਸੀਂ ਮਤਲਬ ਕਿ ਉਹ ਕਹਿੰਦੇ ਦੋ ਚਾਰ ਬੰਦੇ ਨੇ ਹੋਰ ਇਕੱਠੇ ਉਹਨਾਂ ਨੇ ਕਿਹਾ ਕਿ ਪੇਸ਼ੈਂਟ ਦਾ ਸਾਹ ਲੈ ਰਿਹਾ, ਫਿਰ ਅਸੀਂ ਸਾਡਾ ਹੀ ਬੰਦਾ ਸੀ ਉਹ ਆਪ ਉਹਨੂੰ ਆਕਸੀਜਨ ਲਗਾ ਕੇ ਫਿਰ ਉਹਨੂੰ ਡੀ ਐਮ ਸੀ ਛੱਡ ਕੇ ਆਏ। ਪੇਸ਼ੈਂਟ ਡੀ ਐਮ ਸੀ ਜਾਂਦਾ ਉਦੋਂ ਤੱਕ ਤਦ ਤੱਕ ਲਾਈਵ ਸੀਗਾ, ਅਸੀਂ ਤੁਹਾਨੂੰ ਡੈਡ ਹੋ ਗਏ ਡਿਕਲੇਅਰ ਨਹੀਂ ਕੀਤਾ, ਜੇ ਅਸੀਂ ਡੈਡ ਡਿਕਲੇਅਰ ਕੀਤਾ ਹੁੰਦਾ ਉਹਨੂੰ ਸਰਟੀਫਿਕੇਟ ਬਣਾ ਕੇ ਦਿੰਦੇ, ਕੋਈ ਅਸੀਂ ਸਰਟੀਫਿਕੇਟ ਨਹੀਂ ਦਿੱਤਾ, ਕੁਛ ਕੁਛ ਨਹੀਂ ਬਣਾ ਕੇ ਦਿੱਤਾ ਉਹਨਾਂ ਨੂੰ। ਮੇਨ ਚੀਜ਼ ਹੈਗੀ ਕਿ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਲਾਮਾ ਸਾਈਨ ਕਰਕੇ ਇੱਕ ਲੈਫਟ ਅਗੇਂਸਟ ਦਾ ਮੈਡੀਕਲ ਐਡਵਾਈਸ ਕਿ ਅਸੀਂ ਆਪਣੀ ਮਰਜ਼ੀ ਨਾਲ ਆਪਣੇ ਹੋਸ਼ੋਬਾਸ ਦੇ ਵਿੱਚ ਆਪਣੇ ਆਪਣੇ ਪੇਸ਼ੈਂਟ ਨੂੰ ਲੈ ਕੇ ਜਾ ਰਹੇ। ਸਾਡੇ ਵੱਲੋਂ ਕੋਈ ਡੈਡ ਮਤਲਬ ਡੈਡ ਡਿਕਲੇਅਰ ਨਹੀਂ ਕੀਤਾ ਕੋਈ ਵੀ ਸਰ, ਇਸ ਤਰ੍ਹਾਂ ਦੀ ਕੋਈ ਹਿਸਟਰੀ ਨਹੀਂ ਹੈ ਉਹਦੀ। ਤਾਂ ਬਾਹਾਂ 'ਤੇ ਵੈਸੇ ਹੀ ਉਹਦੇ ਨਿਸ਼ਾਨ ਸਿੰਘ ਜਿਸ ਤਰ੍ਹਾਂ ਆਪਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਕਾਲਾ ਪੀਲੀਆ ਹੈਗਾ, ਅਡਿਕਸ਼ਨ ਹੈਗੀ ਮੋਸਟਲੀ ਉਹਨਾਂ ਬੰਦਿਆਂ ਨੂੰ ਹੁੰਦਾ ਕਾਲਾ ਪੀਲੀਆ ਜ਼ਿਆਦਾਤਰ, ਜਿਹਨਾਂ ਅਡਿਕਸ਼ਨ ਹੁੰਦੀ ਹੈਗੀ ਸਾਰਾ ਕੁਛ ਹੁੰਦਾ, ਆਪਾਂ ਨੋਟਸ ਆਪਾਂ ਦੇਖਦੇ ਹਾਂ ਸਾਰਾ ਕੁਝ। ਸਾਡੇ ਵੱਲੋਂ 1% ਵੀ ਨਹੀਂ ਹੈ ਕਿ ਅਸੀਂ ਪੇਸ਼ੈਂਟ ਨੂੰ ਡੈਡ ਡਿਕਲੇਅਰ ਕਰਕੇ ਇੱਥੋਂ ਭੇਜਿਆ, ਪੇਸ਼ੈਂਟ ਆਪਣੀ ਅਟੈਂਡੈਂਟ ਉਹਦੇ ਮਰਜ਼ੀ ਨਾਲ ਲੈ ਕੇ ਗਏ ਹੈ, ਉਹਨਾਂ ਦੇ ਫਾਦਰ ਦੇ ਸਾਈਨ ਹੈ। ਹੋਰ ਦੱਸੋ, ਨਹੀਂ ਨਹੀਂ ਪੁਲਿਸ ਇਨਕੁਆਇਰੀ ਸਾਨੂੰ ਜਿਹੜੇ ਸਾਡੇ ਇੱਥੇ ਮਤਲਬ ਹੈਗੇ ਡੀ ਐਮ ਸੀ ਚੌਂਕੀ ਦੇ ਆਏ ਸੀਗੇ ਕਿ ਤੁਸੀਂ ਪੇਸ਼ੈਂਟ ਦਾ ਇੱਦਾਂ ਡੈਡ ਪੇਸ਼ੈਂਟ ਸੀਗਾ, ਤੁਸੀਂ ਪੇਸ਼ੈਂਟ ਮਤਲਬ ਕਿ ਸਰਟੀਫਿਕੇਟ ਦਿੱਤਾ ਸੀਗਾ, ਸਾਡੇ ਪੇਸ਼ੈਂਟ ਡੈਡ ਭੇਜਿਆ ਹੀ ਨਹੀਂ ਸੀ, ਸਾਡੇ ਕੋਲ ਲਾਮਾ ਲੈ ਕੇ ਗਿਆ, ਸਾਰਾ ਕੁਝ ਸਾਡੇ ਕੋਲ ਸਾਈਨ ਹੈ, ਸਾਰਾ ਕੁਝ ਪੇਸ਼ੈਂਟ ਰਾਮ ਜੀ ਦਾਸ ਉਹਦੇ ਫਾਦਰ ਹੈ, ਉਹਦਾ ਸਾਈਨ ਹੈ, ਕੋਈ ਹੋਰ ਦੂਸਰਾ ਬੰਦਾ ਹੋਵੇ ਕੋਈ ਆਪਾਂ ਮੰਨੀਏ ਵੀ ਕੋਈ ਚੀਜ਼ ਵੀ ਹੈਗੀ, ਠੀਕ ਹੈ ਨਾ, ਸਾਡੇ ਕੋਲ ਪੰਜਾਬੀ 'ਚ ਵੀ ਇੰਗਲਿਸ਼ ਸਾਰੇ ਪਾਸੇ ਸਾਈਨ ਹੈ। ਇੱਕ ਖਬਰਾਂ ਚੱਲਦੀਆਂ ਪਈਆਂ ਸਰ ਇਹਨੂੰ ਲੈ ਕੇ ਵੀ ਤੁਹਾਡੇ ਵੱਲੋਂ ਜਿਹੜਾ ਕਿ ਨਾ ਡੈਡ ਜਿਹੜਾ ਭੇਜਿਆ ਗਿਆ ਸੀ ਇਹ ਹੁੰਦਾ। ਸਰ ਜੇ ਡੈਡ ਡਿਕਲੇਅਰ ਕੀਤਾ ਹੁੰਦਾ ਡੈਥ ਸਰਟੀਫਿਕੇਟ ਬਣਾ ਕੇ ਦਿੰਦੇ ਸੀ ਉਹਨਾਂ ਨੂੰ, ਡੈਥ ਸਰਟੀਫਿਕੇਟ ਹੁੰਦਾ ਸਾਡੇ ਕੋਲ ਡੈਥ ਸਰਟੀਫਿਕੇਟ। ਹਾਂ ਗਲਤ ਮੀਡੀਆ ਗਲਤ ਬੋਲੇ ਸੀ, ਪਹਿਲਾਂ ਤਾਂ ਮੀਡੀਆ ਨੂੰ ਇਹ ਕਿ ਸਾਡੇ ਕੋਲ ਕਮ ਸੇ ਕਮ ਕਨਫਰਮ ਤਾਂ ਕਰੋ ਵੀ ਮਤਲਬ ਕਿ ਮੀਡੀਆ ਦੀ ਰਿਪੋਰਟ ਮਤਲਬ ਕਿ ਇਹ ਇੱਕ ਪਾਰਟੀ ਦਾ ਤੁਸੀਂ ਗੱਲ ਸੁਣੀ ਹੈ ਤੇ ਦੂਸਰੇ ਬੰਦੇ ਨੂੰ
देखो बंदी तो हैगी है पर जी है आप सोचना चाहिए कि जोड़ी थोड़ी जी चीज है पहले दूसरे पार्टी का भी गल करो कि हाँ भी थोड़े तो दूजे का भी पक्ष सुनो ना यह थोड़ा कि बंदे किसी ने कहते जाके लिख के दला दो मीडिया की इंडिपेंडेंस हैगी पर इन्नी नहीं कि दूजे बंद सुने ना जाए उधर इस मामले च पुलिस मुलाजम ने कहा है कि मामले की बरीकी नाल जांच की जा रही है ते बनदी कार्रवाई भी मुलजमां दे खिलाफ की जाएगी। कल सवेरे आया मैसेज मेनु फोन आया इस तरह मेरे बेटे की डेथ हो गई है बसी एम्स बसी के दाखिल से डॉक्टर ने कहता भी डेथ हो गई भी लै जाओ भी मैं मुलाजम करके मैं चाहना भी पोस्टमार्टम कराया जाए वो तो चलो असं अपने सीनियर अफसर गल कर दसना पैना अभी दसिया सीनियर अफसर अपने डिप्टी साहब एस पी ओ साहब दस के कागज पत्र तैयार कर ले जो लैके चले तो मेरा हौलदार से गुरप्रीत सिंह जो एम्बूलेंस लदन लगे तो उन्हें देखा मुंडा सह लै रहा उन्हें फोन मैंने किया कहता सर मुंडा तो सह लै रहा जे तो एम्बूलेंस लद लिया मैं जो सह लै रहा वापस डी एम सी ले आओ एमरजेंसी दाखिल करा दें उसे दाखिल कराया तो ठीक है हम कल का नहीं उन्हें परिवारक मैंबर दस मुताबक तो यही है भी डॉक्टर साहब ने कहता से मृतक है ले जाओ तुम इन पर लिखती क्लीयर नहीं किया उन्होंने कहते हाँ जी मुझे रिपोर्ट आऊगी जरूर जांच की जाऊगी नहीं अणगहली तो है ही है जी देखो अपने को आम नागरिक भी आओ बहुत ही पूरी तरीके से करा अपने आम नागरिक गए थे अस्पताल तक पहुंच की गल बात रिजल्ट करने वाले की सफाई देती है उन्होंने नहीं आप आज नहीं गए ना कोई बस ये वाला कोई नहीं गया है जी आप पता है जी कल देखते पर नाल लाग के मुंडे दे देख रहे हैं इतना और के दादा मुंडे की हालत ठीक है हालत ठीक है पहले ना कुछ रिकवरी च है किने हॉस्पिटल भी दाखिल करवाए गए हम इथे एमरजेंसी अपने डीएमसी है। पुलिस मुलाजम मनप्रीत दे पिता दे दसण मुताबिक उन्होंने पुत्र दे हाथ ते किसी जहरीले चीज दे वल्लों डंग मारिया गया सी जिस तो बाद उसके शरीर दे विचे इन्फेक्शन बढ़ गई सी परिवार दे वल्लों उसनू हस्पताल दे विच भर्ती करवाया गया पर कुछ दिन बाद जो उसकी हालत बिगड़ी तो डॉक्टर ने उसनू मृत ऐलान दिता जिस तो बाद परिवार दे विच सोग की लहर छा गई परिवार दे दसण मुताबिक पोस्टमार्टम दौरान अचानक उसकी नब्ज चल पई अते ओ जिंदा हो गया ते उसकी हालत फिलहाल स्थिर दसी जा रही है। लुधियाना तो लखविंदर सिंह पंजाबी लोक चैनल।